वाह जी वाह, यहाँ भी पुलअप। क्या बात है, मजेदार। वापस आ जी जल्दी से शूट कर रहे हैं अपन, लाइट का फायदा लेने। सत श्रीकाल जी सारों, वेलकम बैक टू अनदर व्लॉग। ठीक है, तुम टाइमलैप्स देखा ना, तुम सोच रहे होंगे भी अपना भी ये कितने जा रहे हैं, तो आइडिया सानू भी नहीं, बट बाइक तो असी थोड़ा गड्डिया की नॉइज़ नो करो, इग्नोर करो। बाइक तो असी आते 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 बहुत दूर आ गए हैं, बहुत लोगों को पता है लोकेशन कही है, तो इंजॉय करते रहो, है ना। अगे जा के जिते पहुँचते हैं अभी, जिते तक भी मतलब असी चला पावे बाइक, उत्थे जाके लोकेशन रिवील करांगे, है ना। तो इदा ही आ जिहड़ा व्यू है सारा, तुसी इंजॉय करो। बदल है जिहड़े बिल्कुल पहाड़ा दे उतरे हुए ने, बहुत दिन हो गए सी चैनल ते वीडियो नहीं कीती। इह वाला ब्रिज देख के तुसी आइडिया तो लगा ही रहे होंगे बहुत लोग, है ना, भी असीं कित्थे आए हुए हैं। बहुत सोहना टाइम लैप्स आन लगा इहदा, बहुत सोहना। क्या बात है, कालका रेलवे स्टेशन। यहाँ पे हम आपको दिखाएंगे शिमला को जाने वाले टॉय ट्रेन के छोटे छोटे कुप्पे। और ये छोटे छोटे कुप्पे खड़े हैं, छोटे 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 छोटे। घूमना फिरना जिन्ना जरूरी है, उन्ना खाना पीना भी जरूरी है। ले आओ जी, दाल आ चुकी है साड़ी, चंचल पूरी स्मैला तो स्मैला दे रहे हैं। खा पी के फिर आप थोड़ा मिलते हैं, ठीक है जी, ऑन द वे। फेवरेट अपनी, और गुड़ गुड़ तो जमा ही प्यार है। अरे यार, रोड ट्रिप हैगा, पता नहीं कितने पहुँचागे। साढ़े को एक परना तक नहीं है लपेटली, और बारिश दिया कनिया पै रही हैं, मीनस इंग्लिश के विच इट इज़ ड्रिजलिंग। ठीक है जी, बहुत सोहना, लव हिमाचल, आई लव हिमाचल। बहुत सोहने दृश्य, हल्की हल्की बूंदाबांदी। उम्मीद नहीं सी कि असी इतने तक आवेंगे, ठीक है जी, इंजॉय करो। कोशिश पूरी है, थोड़े लिए कंटेंट शूट हो रहा है, एंड असी इंजॉय कर रहे हैं, तुम देख के इंजॉय करो। बदल एकदम नीचे उतरे हुए ने, बहुत ही आनंदमय वातावरण। कमेंट्स के बीच कृपा करके प्यार दिता जाए। पापा जो चढ़नी है कितना, क्या बात है, नॉस्टैल्जिक फीलिंग आ रही है पूरी। बेसिकली पता की चक्कर है, स्पलेंडर बाइक पर आंदा की रीज़न है, मैं इस ट्रिप नू स्पलेंडर बाइक पर करना चाहता सी, पर मतलब मैंने आज आइडिया नहीं सी बिल्कुल भी कि आज इतने आवोंगे या कुछ इदा का। बट जो भी हो रहा है बहुत ही जबरदस्त तरीके नाल, और बहुत इंजॉय चल रहा, बहुत ज़्यादा मतलब नैक्सट लैवल, बहुत ज़्यादा नैक्सट लैवल। बिल्कुल बादलों के बीच में, बादलों के अंदर आनंदमय माहौल। मैं कुछ भी बता चढ़ा के नहीं बोल रहा, गर्मी तो और है ही नहीं, इवन कि जो थोड़ा टेंपरेचर हो डाउन हो गया, एक कोटी की जरूरत जरूर पेगी, इन्ना घैंट मौसम है, इन्ना घैंट घैंट तो भी घैंट। और हाईवे बहुत सोहना बन चुका है, बहुत ही ज़्यादा, और रस्ते दे विच लैंडस्लाइड हो रखी है, लैंडस्लाइड हो रखी है, ओह माय गॉड, काम हो रहा है। इन्नी ऊपर लाया चंचल, इन्नी उत्ते लाया यार तू, पता ही नहीं लग रहा कितने आ गए, ठंड लगन लग गई है यार, एक क्षण के घूम रहा दोनों जने। बस हूँ सीधा लगता उपर ही पहुँचा, बदल तो थले रह गए ने अपने, लगता अगे जाके सीधा सीधा पाकिस्तान बॉर्डर आएगी। कितने लाया यार चंचल तू, मैं कि देखो अगले टूर में आप जे बइक आ रहे हैं, कोई बस से जा रहा है, कोई गड्डिया से महाराज टोर देखो अपनी कि अगे भी गड्डिया, पिछे भी गड्डिया, पिछे भी दिखाओ सर।
ਬਹੁਤ ਉੱਪਰ ਆ ਗਏ ਬਹੁਤ ਅੱਗੇ ਆ ਗਏ ਚੱਲਦੇ ਚੱਲਦੇ ਸੋ ਲੋਕੇਸ਼ਨ ਦੇਖ ਕੇ ਤੁਹਾਨੂੰ ਸਮਝ ਆ ਹੀ ਗਿਆ ਹੋਵੇਗਾ ਕਿ ਅਸੀਂ ਕਸੌਲੀ ਪਹੁੰਚ ਚੁੱਕੇ ਹਾਂ ਇੱਕ ਤਾਂ ਪਾਰਕਿੰਗ ਨਾ ਵੀ ਬਣ ਗਈ ਐਂਡ ਸ਼ੋਟ ਪਾਉਂਗਾ ਮੈਂ ਉਹਦਾ ਦੂਸਰਾ ਇੱਥੇ ਸਨਸੈਟ ਪੁਆਇੰਟ ਤੱਕ ਹੁਣ ਕਾਰਜ਼ ਨਹੀਂ ਜਾਂਦੀਆਂ ਪੈਦਲ ਜਾਣਾ ਪੈਂਦਾ ਵੈਸੇ ਉਮੀਦ ਨਹੀਂ ਸੀ ਐਸਾ ਵੈਦਰ ਮਿਲੇਗਾ ਇੱਥੇ ਹੈ ਨਾ ਇਹ ਰਸਤਾ ਬੇਸਿਕਲੀ ਅਸੀਂ ਜਿਹੜਾ ਚੜ੍ਹਾਈ ਚੜ੍ਹ ਕੇ ਜਾ ਰਹੇ ਹਾਂ ਇਹ ਰਸਤਾ ਨਾ ਅੱਗੇ ਸਨਸੈਟ ਪੁਆਇੰਟ ਆ ਉੱਥੇ ਤੱਕ ਲੀਡ ਕਰਦਾ ਹੁਣ ਕਲਾਉਡੀ ਵੈਦਰ ਔਰ ਫੋਗੀ ਫੋਗੀ ਵੀ ਕਾਇੰਡ ਆਫ ਹੋਇਆ ਹੋਇਆ ਇਸ ਕਰਕੇ ਸ਼ਾਇਦ ਕੁਛ ਵਿਜੀਬਿਲਿਟੀ ਦੂਰ ਤੱਕ ਨਾ ਆਵੇ ਜਾਏ ਤਾਂ ਮੈਂ ਜ਼ਰੂਰ ਦਿਖਾਊਂਗਾ ਬਹੁਤ ਹੀ ਯਾਰ ਆਹ ਦੇਖ ਲਓ ਇੰਨੀ ਜ਼ਿਆਦਾ ਹਾਈਟ 'ਤੇ ਆ ਚੁੱਕੇ ਹਾਂ ਅਸੀਂ ਲਓ ਜੀ ਫੈਮਿਲੀਜ਼ ਦੂਰੋਂ ਦੂਰੋਂ ਬਹੁਤ ਜ਼ਿਆਦਾ ਖੁਸ਼ੀ ਪ੍ਰਗਟ ਕਰਦੀਆਂ ਹੋਈਆਂ ਇਹ ਨਾ ਬਹੁਤ ਡਾਊਨ ਹੈ ਇੱਥੇ ਬੇਸਿਕਲੀ ਬਹੁਤ ਜ਼ਿਆਦਾ ਡਾਊਨ ਏਰੀਆ ਹੈ ਇਹ ਜਗ੍ਹਾ ਬਟ ਹਜੇ ਇੱਥੇ ਪਤਾ ਨਹੀਂ ਲੱਗ ਪਾਏਗਾ ਬਿਕੋਜ਼ ਕਲਾਉਡੀ ਏਰੀਆ ਹੈ ਨਾ ਚਲੋ ਅੱਗੇ ਚੱਲਦੇ ਹਾਂ ਇੱਥੇ ਦੇ ਡੋਗਸ ਬਹੁਤ ਪਿਆਰੇ ਨੇ ਯਾਰ ਡੋਗੀ ਅਲੱਗ ਅਲੱਗ ਜਗ੍ਹਾਵਾਂ 'ਤੇ ਇੱਥੇ ਪੋਰਟਰੇਟਸ ਨੇ ਜੋ ਸ਼ਹੀਦ ਹੋਏ ਨੇ ਆਪਣੇ ਔਫਿਸਰਸ ਸੋਲਜਰਸ ਜਿਨ੍ਹਾਂ ਨੇ ਆਪਣੇ ਦੇਸ਼ ਦੇ ਲਈ ਜਾਨ ਦਿੱਤੀ ਹੈ ਯੂ ਆਰ ਐਟ 6100 ਫੀਟ ਗ੍ਰੀਨ ਟੂਡੇ ਗ੍ਰੀਨ ਟੂਮੋਰੋ ਬਹੁਤ ਵਧੀਆ ਦੇਖੋ ਆਈ ਵਿਲ ਸ਼ੋਅ ਯੂ ਸਨਸੈਟ ਪੁਆਇੰਟ ਕੈਂਟ ਬੋਰਡ ਕਸੌਲੀ ਜ਼ਬਰਦਸਤ ਵੈਦਰ ਹੈ ਨਾ ਲੈ ਵੀ ਚੰਚਲ ਲੈ ਰਹੇ ਨਜ਼ਾਰੇ ਚੰਚਲ ਦੇਖੀ ਸੈਂਟਰ ਤੱਕ ਤਾਂ ਪਹੁੰਚ ਨਹੀਂ ਸਕਦਾ ਤੂੰ ਆ ਜਾ ਥੱਲੇ ਆ ਜਾ ਥੱਲੇ ਸੱਟ ਲੱਗ ਜਾਏਗੀ ਆ ਜਾ ਵਾਪਸ ਆ ਜਾ ਇੰਨਾ ਜ਼ਬਰਦਸਤ ਵੈਦਰ ਹੈ ਨਾ ਕਸੌਲੀ ਦਾ ਇਹ ਪੁਆਇੰਟ ਮਤਲਬ ਇੱਥੇ ਝੂਲੇ ਵੀ ਆਪਾਂ ਲੈ ਸਕਦੇ ਹਾਂ ਕਹਿ ਰਿਹਾ ਇੱਥੇ ਜਿਹੜੀ ਲੋਕੇਸ਼ਨ 'ਤੇ ਆਏ ਹਾਂ ਹਾਂ ਮਤਲਬ ਪਬਲਿਕ ਪ੍ਰੋਪਰਟੀ ਡੈਮੇਜ ਨਹੀਂ ਕਰ ਰਹੇ ਦੇਖ ਕੇ ਚੜ੍ਹੇ ਆਪਾਂ ਵਾਹ ਜੀ ਵਾਹ ਯਹਾਂ ਵੀ ਮਤਲਬ 2 3 4 5 6 ਆ ਨਾ ਇੱਥੇ ਮੈਂ ਤੁਹਾਨੂੰ ਦਿਖਾਉਣਾ ਸ਼ਾਇਦ ਦਿਖੇ ਜਾਂ ਨਹੀਂ ਇੱਥੇ ਨਾ ਇੱਦਾਂ ਨੌਰਥ ਔਰ ਇਹ ਨਾ ਇਹ ਦੇਖੋ ਇਹ ਪਟਿਆਲਾ ਲਿਖਿਆ ਹੋਇਆ ਇਫ ਯੂ ਕੈਨ ਰੀਡ ਦੈਟ ਪਟਿਆਲਾ 85 ਕਿਲੋਮੀਟਰਸ ਇਸ ਡਾਇਰੈਕਸ਼ਨ ਦੇ ਵਿੱਚ ਇੱਦਾਂ ਇੱਥੋਂ ਨਾ ਐਵੇਂ ਇਹਨਾਂ ਨੇ ਅਲੱਗ ਅਲੱਗ ਡਾਇਰੈਕਸ਼ਨਸ ਦੇ ਵਿੱਚ ਬਣਾ ਰੱਖੀ ਆ ਕਾਫੀ ਯਾਰ ਇਹ ਸਾਰਾ ਨਾ ਯਾਰ ਆਰਮੀ ਏਰੀਆ ਬੇਸਿਕਲੀ ਬ੍ਰਿਗੇਡ ਹੈ ਇੱਥੇ 3 ਰੈਜੀਮੈਂਟਾਂ ਮਿਲਾ ਕੇ ਇੱਕ ਬ੍ਰਿਗੇਡ ਬਣਦੀ ਆ ਔਰ ਤੁਹਾਡੇ ਲਈ ਯਾਰ ਅਸੀਂ ਆ ਸਾਰਾ ਕੁਝ ਕਰ ਰਹੇ ਹਾਂ ਵੀਡੀਓ ਨੂੰ ਸ਼ੇਅਰ ਕਰ ਦਿਓ ਲਾਈਕ ਕਰੋ ਅੱਗੇ ਭੇਜੋ ਫਰੈਂਡਸ ਨੂੰ ਹੈ ਨਾ ਬਹੁਤ ਹੀ ਯਾਰ ਬਹੁਤ ਜ਼ਬਰਦਸਤ ਜ਼ਬਰਦਸਤ ਇੱਥੇ ਉਹ ਹੈ ਲੋਕੇਸ਼ਨ ਆ ਜਾਓ ਬਾਰਿਸ਼ ਪੈ ਰਹੀ ਇੱਕਦਮ ਮਤਲਬ ਜ਼ਿਆਦਾ ਨਹੀਂ ਹੈਗੀ ਬਾਰਿਸ਼ ਬਟ ਇਟਸ ਕਾਇੰਡ ਆਫ ਵੈਰੀ ਗੁੱਡ ਯਾਰ ਆਹ ਪੁਆਇੰਟ ਹੈ ਨੀਚੇ ਜਦ ਅਸੀਂ ਇੰਨੀ ਦੂਰ ਆਉਂਦੇ ਨਾ ਕਿਸੇ ਹਿੱਲ ਸਟੇਸ਼ਨ ਦੇ ਉੱਤੇ ਮੈਂ ਲਾਸਟ ਟਰੈਵਲ ਵਲੌਗ ਦੇ ਵਿੱਚ ਵੀ ਕਿਹਾ ਸੀ ਐਂਡ ਥੈਂਕ ਯੂ ਤੁਸੀਂ ਇੰਨਾ ਜ਼ਿਆਦਾ ਪਿਆਰ ਦਿੱਤਾ ਟਰੈਵਲ ਵਲੌਗ ਦੇ ਅੰਦਰ ਮੈਂ ਜ਼ੋਰ ਕੇ ਬੋਲ ਰਿਹਾ ਥੋੜ੍ਹਾ ਜਿਹਾ ਕਿਉਂਕਿ ਇਹਦੀ ਨੋਇਜ਼ ਕਾਫੀ ਜ਼ਿਆਦਾ ਬਹੁਤ ਹੀ ਮਤਲਬ ਨਾ ਐਸੀ ਜਗ੍ਹਾ 'ਤੇ ਆ ਕੇ ਇੰਨਾ ਸਕੂਨ ਮਿਲਦਾ ਇੰਨਾ ਅੱਛਾ ਲੱਗਦਾ ਦਿਲ ਨੂੰ ਔਰ ਯਾਰ ਵੀਡੀਓਜ਼ ਨੂੰ ਇੱਦਾਂ ਹੀ ਪਿਆਰ ਦਿੰਦੇ ਰਹੋ ਹੈ ਨਾ ਤੁਸੀਂ ਸ਼ੇਅਰ ਕਰਦੇ ਰਹੋ ਸੋ ਦੈਟ ਇੱਕ ਕੌਨਫੀਡੈਂਸ ਮਿਲਦਾ ਇੱਕ ਮਤਲਬ ਅੰਦਰੋਂ ਹੀ ਬੰਦਾ ਐਂਥੂਸੀਆਸਟਿਕ ਫੀਲ ਕਰਦਾ ਹੈ ਨਾ ਕਿ ਹੋਰ ਵੀਡੀਓਜ਼ ਬਣਾਈਏ ਹੋਰ ਜਗ੍ਹਾ 'ਤੇ ਵਿਜ਼ਿਟ ਕਰੀਏ ਮੈਂ ਤੁਹਾਨੂੰ ਇੱਥੇ ਦਾ ਜ਼ਿਆਦਾ ਵਿਊ ਤਾਂ ਨਹੀਂ ਦਿਖਾ ਪਾ ਰਿਹਾ ਬਟ ਬਹੁਤ ਹੀ ਪਿਆਰੀ ਲੋਕੇਸ਼ਨ ਆ ਯਾਰ ਇਹ ਨਾ ਜਿਹੜੀ ਸਾਹਮਣੇ ਤੁਸੀਂ ਦੇਖ ਰਹੇ ਹੋ ਇਸ ਪੁਆਇੰਟ ਤੋਂ ਨੀਚੇ ਬਹੁਤ ਹੀ ਮਤਲਬ 2 ਤੋਂ 3 ਕਿਲੋਮੀਟਰ ਗਹਿਰਾ ਹੈ ਨੀਚੇ ਨਾ ਹਵਾ ਉੱਠ ਕੇ ਆਉਂਦੀ ਹੈ ਇੱਕਦਮ ਮੈਂ ਤਾਂ ਚੰਚਲ ਇੱਕ ਕਿਹੜਾ ਯਾਰ ਫਿਸਲਣ ਵਾਲਾ ਚੁੱਲ੍ਹਾ ਹੁੰਦਾ ਸਲਾਈਡ ਦੇ ਨੀਚੇ ਯੈਸ ਗੁੱਡ ਸਲਾਈਡ ਦੇ ਨੀਚੇ ਖੜ੍ਹੇ ਹਾਂ ਸੋ ਦੈਟ ਹੈ ਨਾ ਮੈਂ ਤੁਹਾਨੂੰ ਉੱਥੋਂ ਵਿਊ ਦਿਖਾ ਸਕਾਂ ਨੀਚੋਂ ਨਾ ਹਵਾ ਉੱਠ ਕੇ ਆਉਂਦੀ ਹੈ ਔਰ ਜਿਹੜੇ ਆ ਚੀੜ ਦੇ ਪੇੜ ਨੇ ਨਾ ਇਹਨਾਂ ਦੇ ਪੱਤਿਆਂ 'ਚੋਂ ਇੰਨੀ ਜ਼ਬਰਦਸਤ ਸਾਊਂਡ ਆਉਂਦੀ ਨਾ ਮਤਲਬ ਇੱਕਦਮ ਸੋਲ ਨੂੰ ਟੱਚ ਕਰਦੀ ਜਾ ਕੇ ਬਹੁਤ ਵਧੀਆ ਇੱਥੇ ਝੂਲੇ ਲੱਗੇ ਹੋਏ ਨੇ ਲੈਣੇ ਚੁੱਲ੍ਹੇ ਚੰਚਲ ਨਹੀਂ ਯਾਰ ਚੁੱਲ੍ਹੇ ਲੈਣੇ ਚਲੋ ਲੈਤੇ ਹੈ ਨਹੀਂ ਲੈਣੇ ਯਾਰ ਪਹਿਲੇ ਹੀ ਬਹੁਤ ਗਿੱਲੇ ਹੋ ਰਿਹਾ ਸੀ ਇੱਥੇ ਚਲੋ ਕਰਦੇ ਰਹੋ ਯਾਰ ਵੀਡੀਓ ਇੰਜੋਏ ਦੀ ਪੱਤੀ ਦੀ ਜਿਹੜੀ ਚਾਹ ਹੁੰਦੀ ਹੈ ਨਾ ਕੀ ਬਾਤ ਹੈ ਕੀ ਜ਼ਬਰਦਸਤ ਹੁੰਦੀ ਇਹ ਇੱਥੇ ਦਾ
व्यू वैदर लोकेशन जिदे करके सारे डाउन हिल जवासियाँ उपर नू आते हैं। आप पता नहीं रस्ता किधर नू जा रहा है। बारिश हो रही है पार्ले जी एंड चाय द बेस्ट कॉम्बिनेशन और वेदर एंड जबरदस्त। एक हाथ में कैमरा एक हाथ में चाय और पार्ले जी लो जी चंचल जी सर पार्ले जी लो जी चंचल जी। Hope you guys are enjoying the weather and chai and video. ਯਾਰੀ ਕਰੇ ਲਿਆ ਤੇ ਜਲਦੀ ਕਰ ਲਿਆ ਵੀ ਲਿਆ ਭਰਾ ਇੱਥੇ ਸ਼ੂਟ ਕਰ ਰਹੇ ਨੇ ਆਪਾਂ ਲਾਈਟ ਦਾ ਫਾਇਦਾ ਲੈਣੇ ਆ ਇੱਕ ਲਾਈਟ ਉਧਰ ਆ ਚਰਚ ਕਸੋਲੀ ਦੀ ਬਹੁਤ ਔਸਮ ਐਂਡ ਫੋਗੀ ਵੈਦਰ ਇਸ ਸਮੇਂ ਆਪਾਂ ਪੰਨੀਆਂ 'ਚ ਹੋ ਚੁੱਕੇ ਹਾਂ ਆਪਣਾ ਚੰਚਲ ਜੀ ਦੇਖੋ ਇੱਕਦਮ ਟੈਲੈਂਟ ਪੂਰਾ ਦਿਖਾਉਂਦੇ ਹੋਏ This is the new parking area or parking building जो कसोली दे इत्थे म्यूनिसिपल कॉरपोरेशन ने बिल्ड कीती है बनाई है और इहदे नाल काफ़ी ज़्यादा सौखा हो गया काम है ना इत्थे कार दे 100 रुपीज़ चार्जेस हैं और बाइक दे 50 रुपीज़ चार्जेस हैं बाकी कसोली एंटर होने का एक ग्रीन टैक्स भी लगता है आई थिंक 100 रुपीज़ है ਉਹੀ ਮਤਲਬ ਹੁਣ ਐਜ ਅ ਪਾਰਕਿੰਗ 'ਚ ਕਨਵਰਟ ਹੋ ਚੁੱਕਿਆ ਸੋ ਦਿਸ ਇਜ਼ ਦਾ ਚਰਚ ਯਾਰ ਜਿੱਥੇ ਸਾਰੇ ਆ ਕੇ ਫੋਟੋਆਂ ਵਗੈਰਾ ਖਿਚਵਾਉਂਦੇ ਨੇ ਤੁਸੀਂ ਦੇਖਿਆ ਹੋਏਗਾ ਹੈ ਨਾ ਇੱਕ ਕਸੋਲੀ ਦੀ ਮਾਰਕੀਟ ਬੰਦ ਹੋ ਚੁੱਕੀ ਹੈ ਟਾਈਮ ਹੋ ਗਿਆ ਯਾਰ ਕਾਫੀ ਟਾਈਮ ਹੋ ਗਿਆ ਔਰ ਥੋੜ੍ਹੀ ਜਿਹੀ ਮਾਰਕੀਟ ਹੈ ਜ਼ਿਆਦਾ ਨਹੀਂ ਹੈ ਸੋ ਵੀ ਆਰ ਮੂਵਿੰਗ ਬੈਕ ਟੂ ਹੋਮ ਯਾਰ ਆਪਾਂ ਕਸੋਲੀ ਘੁੰਮ ਲਿਆ ਹੈ ਨਾ ਬਹੁਤ ਵਧੀਆ ਇੱਥੇ ਪਾਰਕਿੰਗ ਦੇ ਵਿੱਚ ਭਰਾ ਆਪਾਂ ਨੂੰ ਮਿਲਿਆ ਬਹੁਤ ਅੱਛੀ ਅੱਛੀ ਗੱਲਾਂ ਦੱਸੀਆਂ ਸੀ ਕਸੋਲੀ ਬਾਰੇ भाई ने बताया ना यहाँ पे प्री वेडिंग शूट्स काफ़ी होते हैं चर्च है और काफ़ी लोकेशंस हैं और अभी भाई ने एक और चीज़ बताई कि जैसे 9 बज जाएंगे अभी तो 7 बजे और यहाँ पे काफ़ी ठंड हो जाएगी तो भाई तो हुडी पहन के जाना है बैग पूरा बैग ग्लव्स पहन के हुडी पहन के सो थैंक यू फॉर वॉचिंग दिस वीडियो है ना किसी भी रीज़न तो थोड़ा ये वीडियो अच्छी लगी पसंद आई है ना कि इतना अच्छा नहीं लग्या और कोशिश तो की ਕਿ ਕਸੋਲੀ ਦਾ ਜਿਹੜਾ ਰੂਟ ਹੈ ਉਹਨੂੰ ਸ਼ੂਟ ਕਰੀਏ ਪਰ ਸਾਨੂੰ ਕੋਈ ਉਮੀਦ ਨਹੀਂ ਸੀ ਅਸੀਂ ਤੁਹਾਡੇ ਕਾਵਾਂ ਦੇ ਵੀਡੀਓ ਨੂੰ ਐਡ ਕਰਦੇ ਹਾਂ ਥੈਂਕ ਯੂ ਫੋਰ ਵਾਚਿੰਗ ਦਿਸ ਵੀਡੀਓ ਬਾਏ ਬਾਏ I'm walking around in the circle of life doing the things I know walking the same ways a hundred of times with